अस्सलाम वालेकुम दोस्तों, स्वागत है थोड़ा फकीरी रंग चैनल दे विच। हाजर हाँ जी एक नवे वाकया दे नाल। आज दा जो किस्सा आप जी दे नाल सांझा करांगा, एक किस्सा सखी सर्व लख दाता पीर जी दे जीवन दे नाल संबंधित है जी। तुसी सारे जानदे हो कि लख दाता पीर जी ने अपने जीवन दे विच बहुत सारे लोगों ते कर्म कमाया, बहुत सारे लोगों नूं सिद्ध रस्ते पाया, जिवें कि दानी जट्टी, फेरू बामन, होर भी बहुत सारे ऐसे लोग होए ने जिन्हां नूं लखदाता पीर जी ने सीधे रस्ते पाया, उन्हां दे बिगड़े कम्मां नूं सवार के उन्हां दा उद्धार किया। तो जिथे उन्होंने लोगों नूं सीधे रस्ते पाया, उन्हां दे नाल नाल उन्हां दे हवान जिहड़े उन्हां दे नाल सदा रहिंदे सन, भैरो जती जी, उन्हां दा भी उद्धार किया। अज लखदाता पीर जी ते भैरो जती दा आपसी मेल किदां होया, इस गल ते अज दा इह वीडियो है। आस करांगा कि आप जी नूं कुछ नवां पता लगेगा। गल शुरू करदे हां। कहिंदे कि सुलेमान पैगंबर जिस दे घर दो पुत्र उन्होंने जन्म लिया, सुलेमान पैगंबर की पत्नी जिदा नाम काली सी, उन्होंने घरे दो बच्चों ने जन्म लिया, दो पुत्रां ने, एक का नाम भैरो जती ते दूसरे का नाम जती मकाल। जो जती मकाल सी उसने अग्नि देवता की तपस्या करनी शुरू कर दी। तो जो भैरो जती सी इसने भी पीरां फकीरां की इबादत करनी शुरू कर दी, देवी देवतों की इबादत करनी शुरू कर दी। कहिंदे कि एक दिन भैरो जती जी जदों थोड़े जे होश दे विच सी, थोड़े जे वड्डे होए ते घूमण दे लई निकले, ते जदों तुरदे तुरदे एक पिंड सोडरा उत्थे पहुंचे, सोधरा पिंड दे विच जदों पहुंचे ते उत्थे एक जादूगर सी जो कि बहुत कला दे विच माहर सी। उस जादूगर दा नाम अहमद लोहार जादूगर सी। उसने जदों देखिया कि इह बालक मेरे पिंड दे विच नवां है, उसने अपनी कला दे नाल जादू दे नाल भैरो जती नूं अपने बस विच कर लिया। जदों भैरो जती नूं अपने बस दे विच कर लिया ते उसदे कोलों अपने काम करवाउंदा, किते उहनूं बाहर कल्ले नूं जाण नहीं दिंदा। ते जो भैरो जती सी उहने रोज उस दाता दे दरबार दे विच मलक दे अगे अर्ज बेनती करनी कि दाता मैनूं इस जाल चों बाहर कढ। कहिंदे कि जदों कोई सच्चे दिलों दुआ फरियाद करदा ते उसकी दुआ फरियाद सुनी जरूर जांदी है, चाहे देर नाले सुनी जावे। कहिंदे ने कि पूरी होती है दुआ जो दिल से होती है, मुश्किल जे है कि बड़ी मुश्किल से होती है। तो भैरो जती ने रोज उस चक्कर चों बाहर निकलण दे लई दुआ बेनती फरियाद करदे रहना। ते एक दिन सखी सर्व लख दाता पीर पृथ्वी की सैर करन दे लई आए हुए सन। जदों ओ उत्थों दी लंघे हुण ओ सारी दुनिया नूं चलाउण वाले सब कुछ जानदे, उन्हां ने देखिया कि इस पिंड दे विच एक जादूगर ने एक बालक नूं नजायज ही अपने कब्जे विच कीता होया कि चलो पहला उसनूं छुड़ाया जावे, बाकी गल्लां फिर देखदे आं। ते जदों सखी सर्व लख दाता पीर अहमद लोहार दे कोल गए, जादूगर दे कोल, ते उन्हां नूं जाके सीधा ही कहा कि भैरो जती नूं छड्ड दे। ते जो जादूगर सी ਉਹ ਕਹਿੰਦਾ ਕਿ ਮੈਂ ਤਾਂ ਕਿਸੇ ਨੂੰ ਦੱਸਿਆ ਨਹੀਂ, ਉਹ ਮੁੱਕਰ ਗਿਆ। ਕਹਿੰਦਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬੱਚਾ ਹੈ ਨਹੀਂ ਜਿਸ ਨੂੰ ਮੈਂ ਆਪਣੇ ਕਾਬੂ ਕੀਤਾ ਹੋਵੇ। ਤਾਂ ਹੁਣ ਲਖਦਾਤਾ ਪੀਰ ਜੀ ਸਭ ਜਾਣਦੇ ਨੇ
ਉਹ ਕਹਿੰਦੇ ਵੀ ਠੀਕ ਹੈ ਤੂੰ ਨਹੀਂ ਕੰਮ ਕੀਤਾ ਨਾ ਸੇ ਉਹ ਦੇਖ ਮੇਰੀ ਕੱਕੀ ਕੱਕੀ ਘੋੜੀ ਜੋ ਕਿ ਉਹ ਪੈਰ ਨੂੰ ਲੈ ਕੇ ਆ ਰਹੀ ਹੈ ਤੇ ਜਦੋਂ ਇਹ ਕੌਤਕ ਅਹਿਮਦ ਸ਼ਾਹ ਨੇ ਦੇਖਿਆ ਤੇ ਉਹ ਹੈਰਾਨ ਪਰੇਸ਼ਾਨ ਰਹਿ ਗਿਆ ਸਰਕਾਰਾਂ ਦੇ ਚਰਨੇ ਪੈ ਗਿਆ ਦਾਤਾ ਮੈਨੂੰ ਬਖਸ਼ ਦਿਓ ਮੇਰੇ ਤੋਂ ਗਲਤੀ ਹੋ ਗਈ ਤੁਸੀਂ ਪੀਰ ਫਕੀਰ ਰਹਿਮਤ ਕਰਨ ਵਾਲੇ ਮੇਰੇ ਤੋਂ ਝੂਠ ਬੋਲ ਹੋ ਗਿਆ ਤੋ ਮੈਨੂੰ ਮਾਫ਼ੀ ਦੇ ਦਿਓ ਤੇ ਸਖੀ ਸਰਬ ਲਖ ਤਤਾ ਪੀਰ ਜੀ ਨੇ ਕਿਹਾ ਕਿ ਮਾਫ਼ੀ ਇੱਕ ਸ਼ਰਤ ਤੇ ਮਿਲੇਗੀ ਤੈਨੂੰ ਅਹਿਮਦ ਕਿ ਅੱਗੇ ਤੋਂ ਕਦੀ ਵੀ ਕਿਸੇ ਦੇ ਉੱਤੇ ਆਪਣਾ ਜਾਦੂ ਨਹੀਂ ਕਰੇਗਾ ਤੇ ਅੱਗੇ ਤੋਂ ਕਦੀ ਵੀ ਕਿਸੇ ਨੂੰ ਜਾਦੂ ਦੇ ਨਾਲ ਖਰਾਬ ਨਹੀਂ ਕਰੇਗਾ ਤੇ ਨਾ ਕੋਈ ਜਾਦੂ ਦਾ ਖੇਲ ਦਿਖਾਵੇਗਾ ਹੱਕ ਸੱਚ ਦੀ ਕਮਾਈ ਕਰਕੇ ਆਪ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰੇਗਾ ਇਹ ਗੱਲ ਜਦੋਂ ਅਹਿਮਦ ਸ਼ਾਹ ਨੇ ਮੰਨ ਲਈ ਤੋ ਲਖ ਦਾਤਾ ਪੀਰ ਜੀ ਨੇ ਉਹਨਾਂ ਨੂੰ ਮਾਫ ਕਰ ਦਿੱਤਾ ਤੇ ਚੱਲ ਪਏ ਜਦੋਂ ਚੱਲੇ ਤੇ ਭੈਰੋ ਜਤੀ ਜੀ ਨੇ ਆਵਾਜ਼ ਮਾਰੀ ਕਿ ਸਰਕਾਰ ਜੀ ਮੇਰਾ ਵੀ ਉਧਾਰ ਕਰੋ ਮੈਨੂੰ ਆਪਣੇ ਨਾਲ ਰੱਖੋ ਤੁਸੀਂ ਮੈਨੂੰ ਇਸ ਚੱਕਰ ਤੋਂ ਛੁਡਾਇਆ ਤੇ ਮੈਂ ਹੁਣ ਤੁਹਾਡੇ ਨਾਲ ਹੀ ਰਵਾਂਗਾ ਤੇ ਜਦੋਂ ਇਹ ਵਾਕ ਲਖ ਦਾਤਾ ਪੀਰ ਜੀ ਦੇ ਨਾਲ ਕੀਤੇ ਭੈਰੋ ਜਤੀ ਜੀ ਨੇ ਤੋ ਲਖ ਦਾਤਾ ਪੀਰ ਜੀ ਨੇ ਕਿਹਾ ਠੀਕ ਹੈ ਜੇ ਤੂੰ ਸਾਡੇ ਨਾਲ ਰਵੇਂਗਾ ਤੇ ਚੱਲ ਫਿਰ ਆ ਜਾ ਤੇ ਉਸ ਦਿਨ ਤੋਂ ਭੈਰੋ ਜਤੀ ਜੀ ਲਖ ਦਾਤਾ ਪੀਰ ਜੀ ਦੇ ਨਾਲ ਹੀ ਰਹਿੰਦੇ ਹਨ ਤੁਸੀਂ ਦੇਖਿਆ ਹੋਵੇਗਾ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਲਖ ਦਾਤਾ ਪੀਰ ਜੀ ਦਾ ਦਰਬਾਰ ਹੈ ਉਸ ਦਰਬਾਰ ਦੇ ਨਾਲ ਭੈਰੋ ਜਤੀ ਜੀ ਦਾ ਦਰਬਾਰ ਜ਼ਰੂਰ ਹੁੰਦਾ ਕਦੀ ਵੀ ਏਦਾਂ ਨਹੀਂ ਹੋਵੇਗਾ ਕਿ ਸਖੀ ਸਰਬ ਲਖ ਦਾਤਾ ਪੀਰ ਜੀ ਦਾ ਦਰਬਾਰ ਇਕੱਲਾ ਹੀ ਹੋਵੇ ਲਖ ਦਾਤਾ ਪੀਰ ਜੀ ਲੱਖਾਂ ਲੋਕਾਂ ਦੀਆਂ ਦੁਆਵਾਂ ਨੂੰ ਕਬੂਲ ਕਰਕੇ ਮਨਜ਼ੂਰ ਕਰਕੇ ਉਹਨਾਂ ਦੇ ਉੱਤੇ ਕਰਮ ਕਮਾਉਣ ਵਾਲੀ ਸਰਕਾਰ ਤੇ ਭੈਰੋ ਜਤੀ ਉਹਨਾਂ ਦੇ ਨਾਲ ਹੋ ਗਏ ਤੋ ਫਿਰ ਲਖ ਦਾਤਾ ਪੀਰ ਜੀ ਨੇ ਭੈਰੋ ਜਤੀ ਨੂੰ ਆਪਣਾ ਹਵਾਲ ਰੱਖ ਲਿਆ ਕਿ ਚੱਲ ਠੀਕ ਹੈ ਤੂੰ ਆ ਜਾ ਮੇਰੇ ਨਾਲ ਕੋਈ ਵੀ ਕੰਮ ਜਦੋਂ ਹੋਵੇ ਕਿਸੇ ਦਾ ਅੜਦਾ ਜਾਂ ਕਿਸੇ ਦੀ ਕੰਮ ਦੀ ਕੋਈ ਜਦੋਂ ਰੋਕ ਪੈਂਦੀ ਤੇ ਉਹ ਲਖ ਦਾਤਾ ਪੀਰ ਜੀ ਅੱਗੇ ਜਾ ਕੇ ਦੁਆ ਫਰਿਆਦ ਕਰਦਾ ਕਿ ਦਾਤਾ ਮੇਰੇ ਆਹ ਕੰਮ ਦੇ ਵਿੱਚ ਬਰਕਤ ਨਹੀਂ ਪੈ ਰਹੀ ਇਸ ਕੰਮ ਦੇ ਵਿੱਚ ਰੁਕਾਵਟ ਪੈ ਰਹੀ ਹੈ ਤੋ ਉਸ ਵਕਤ ਫਿਰ ਲਖ ਦਾਤਾ ਪੀਰ ਜੀ ਭੈਰੋ ਜਤੀ ਨੂੰ ਹੁਕਮ ਦਿੰਦੇ ਕਿ ਜਾ ਇਸ ਵਿਅਕਤੀ ਦਾ ਆਹ ਕੰਮ ਕਰਕੇ ਆ ਤੋ ਫਿਰ ਭੈਰੋ ਜਤੀ ਜੀ ਲਖ ਦਾਤਾ ਪੀਰ ਜੀ ਦਾ ਕਹਿਣਾ ਮੰਨ ਕੇ ਉਸ ਵਿਅਕਤੀ ਦਾ ਵਿਗੜਿਆ ਕੰਮ ਸਵਰ ਕੇ ਆਉਂਦੇ ਤੋ ਇਹ ਛੋਟਾ ਜਿਹਾ ਕਿੱਸਾ ਅੱਜ ਆਪ ਜੀ ਨਾਲ ਸਾਂਝਾ ਕੀਤਾ ਆਸ ਕਰਾਂਗਾ ਕਿ ਆਪ ਜੀ ਨੂੰ ਇਸ ਕਿੱਸੇ ਦੇ ਵਿੱਚੋਂ ਕੁਝ ਨਾ ਕੁਝ ਜ਼ਰੂਰ ਮਿਲਿਆ ਹੋਵੇਗਾ ਤੋ ਅੱਗੇ ਫਿਰ ਕਿਸੇ ਨਵੇਂ ਕਿੱਸੇ ਦੇ ਨਾਲ ਜਲਦੀ ਹਾਜ਼ਰ ਹੋਵਾਂਗਾ ਤੋ ਇਸ ਕਿੱਸੇ ਦੇ ਵਿੱਚ ਆਪਾਂ ਭੈਰੋ ਜਤੀ ਜੀ ਤੇ ਸਖੀ ਸਰਬ ਲਖ ਦਾਤਾ ਪੀਰ ਜੀ ਦਾ ਵਾਕਿਆ ਆਪ ਜੀ ਨਾਲ ਸਾਂਝਾ ਕੀਤਾ ਤੇ ਇਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਦੋ ਹੋਰ ਕਿੱਸੇ ਮੈਂ ਆਉਣ ਵਾਲੀਆਂ ਇੱਕ ਦੋ ਵੀਡੀਓ ਦੇ ਵਿੱਚ ਆਪ ਜੀ ਨਾਲ ਸਾਂਝੇ ਕਰਾਂਗਾ ਤੇ ਉਸ ਤੋਂ ਬਾਅਦ ਫਿਰ ਇੱਕ ਦੋਸਤ ਨੇ ਕਿਹਾ ਸੀਗਾ ਕਿ ਨੌਗਜ਼ੇ ਪੀਰ ਜੀ ਦਾ ਕਿੱਸਾ ਉਹ ਕਿੱਸਾ ਆਪ ਜੀ ਦੇ ਨਾਲ ਸਾਂਝਾ ਕਰਾਂਗਾ ਤੋ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦਾ ਇਹ ਵਾਕਿਆ ਜੋ ਆਪ ਜੀ ਨਾਲ ਸਾਂਝਾ ਕੀਤਾ ਉਹ ਕਿੱਦਾਂ ਲੱਗਾ ਹੋਵੇਗਾ ਤੇ ਸਾਡੇ ਇਸ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਕੁਝ ਸੋਸ਼ਲ ਮੀਡੀਆ ਦੇ ਲਿੰਕ ਹਨ ਜਿਵੇਂ ਕਿ ਇੰਸਟਾਗ੍ਰਾਮ ਤੇ ਫੇਸਬੁੱਕ ਦਾ ਤੁਸੀਂ ਉਹਨਾਂ ਦੇ ਉੱਪਰ ਵੀ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ ਕਿਉਂਕਿ ਅਸੀਂ ਉਹਨਾਂ ਦੇ ਉੱਪਰ ਵੀ ਪੀਰਾਂ ਫਕੀਰਾਂ ਦੀਆਂ ਧਾਰਮਿਕ ਗੱਲਾਂ ਜਾਂ ਪੋਸਟਾਂ ਜਾਂ ਕੁਝ ਸ਼ਾਰਟ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਹਾਂ ਤੇ ਉਸ ਉੱਤੇ ਸਾਨੂੰ ਫੋਲੋ ਕਰੋ ਬਹੁਤ ਸਾਰੇ ਦੋਸਤ ਨੇ ਜੋ ਇੰਸਟਾਗ੍ਰਾਮ ਤੇ ਕੁਝ ਸਵਾਲ ਹੁੰਦੇ ਨੇ ਉਸ ਦਾਤਾ ਜੀ ਬਾਰੇ ਉਸ ਇਬਾਦਤ ਦੇ ਰੰਗ ਬਾਰੇ ਸੂਫੀ ਇਜ਼ਮ ਬਾਰੇ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਬਹੁਤ ਕੁਝ ਤੁਹਾਡੇ ਤੋਂ ਸਿੱਖਣ ਨੂੰ ਮਿਲਦਾ ਬਹੁਤ ਸਾਰੀਆਂ ਇੱਦਾਂ ਦੀਆਂ ਉਹ ਦਾਤਾ ਸਾਹਿਬ ਜੀ ਦੀਆਂ ਤਸਵੀਰਾਂ ਜੋ ਉਹ ਸਾਡੇ ਵੀਰ ਜਾਂ ਸਾਡੇ ਜੋ ਫੋਲੋਵਰ ਹੈਗੇ ਨੇ ਉਹ ਸਾਂਝੀਆਂ ਕਰਦੇ ਨੇ ਉਹਨਾਂ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਜਿਹਨਾਂ ਦੋਸਤਾਂ ਨੇ ਇੰਸਟਾਗ੍ਰਾਮ 'ਤੇ ਨਹੀਂ ਫੋਲੋ ਕੀਤਾ ਅਤੇ ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਵੀ ਸਾਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਨ ਲਿੰਕ ਇਸੇ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ ਅਤੇ ਤੁਸੀਂ ਉੱਥੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ ਕੋਈ ਕਮੈਂਟ ਕਰਕੇ ਆਪਾਂ ਉਸ ਕਮੈਂਟ ਦਾ ਜ਼ਰੂਰ ਜਵਾਬ ਦੇਵਾਂਗੇ ਤੋ ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ ਤੋ ਅਗਲੀ ਵੀਡੀਓ ਦੇ ਨਾਲ ਜਲਦੀ ਹਾਜ਼ਰ ਹੋਵਾਂਗਾ ਤੇ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਗਿਆਰਵੀਂ ਸ਼ਰੀਫ ਬਾਰੇ ਵੀ ਗੱਲ ਕਰਨੀ ਹੈ ਕਿ ਉਹ ਆਪਾਂ
ਜੇ ਕਿਦੋਂ 11ਵੀਂ ਸ਼ਿਮ ਲਾਉਣੀ ਹੈ ਕੱਲ ਇਸ ਬਾਰੇ ਇੱਕ ਵੀਡੀਓ ਬਣਾ ਕੇ ਆਪ ਜੀ ਨੂੰ ਦੱਸਾਂਗਾ ਤੋ ਜਲਦ ਹਾਜ਼ਰ ਹੋਣਾ ਇੱਕ ਨਵੀਂ ਵੀਡੀਓ ਨਾਲ ਤਦ ਤੱਕ ਲਈ ਹੱਕ ਮੁਰਸ਼ਿਦ ਸੱਚ ਮੁਰਸ਼ਿਦ